वेखा अपने तीन गीत नाल लैके डॉक्टर को फटाफट तुर पे। मेरे मुंडे नाल खड़ना चेता ही नहीं है। मम्मी जी की गल हुई, तुसीं इन्ने परेशान क्यों लगण डे? छड़नी ते अज मैं है नहीं है, इहदे करके अज मेरे घर वाले को गालां पै गईआं। जा एक कप चाह दा बना लिया, एक दा परौंठा लिया, मैनूं भुख बहुत लगी है। जाओ आपे बना के पी लो चाह, मैं कड़ी तुहाडी कुछ लगदी आ, मैं तुहाडे पिओती दी दुश्मन लगदी आ। चलो ठीक आ, होदी हुण हो जाओ तैयार ते मैं खेतां नूं पानी लाया वेख आवां। जे उत्थे जाके एक भी शब्द बोलिया ना, फिर मेरे तो बुरा कोई नहीं है। ठीक आ, चल आ जा, हुण चलिए। चल काम तो हुण सारा हो गया वा, टाइम इन्नी है, बबलू हुई अजे तक आए नहीं। ले टाइम तो किन्ना ही हो गया, अजे तक न्याणे आए नहीं गए है। फिर की गल आ, आए क्यों नहीं गए है? चलो आ जाने, घड़ी बह जाने, लम्बे पै लेनी नहीं तो। ले आई गई, ਸਤਿ ਸ਼੍ਰੀ ਅਕਾਲ ਨਾਨੀ ਜੀ। ਸਤਿ ਸ਼੍ਰੀ ਅਕਾਲ, ਕਿੱਦਾਂ ਮੇਰੇ ਪੁੱਤ ਦਾ ਹਾਲ? ਹਾਂਜੀ ਠੀਕ ਹੈ, ਤੁਸੀਂ ਦੱਸੋ? ਚਲੋ ਵਧੀਆ, ਸਾਡਾ ਵੀ। ਆ ਜਾਓ ਅੰਦਰ। ਇੱਥੇ ਆ ਜਾ। ਹਾਂਜੀ, ਹੋਰ ਸੁਣਾਓ ਮੰਮੀ ਜੀ, ਤੁਹਾਡੀ ਸਿਹਤ ਦਾ ਕੀ ਹਾਲ ਜੀ? ਠੀਕ ਠਾਕ, ਵਧੀਆ। ਤੂੰ ਆਪਣਾ ਸੁਣਾ, ਕੀ ਹਾਲ ਚਾਲ ਹੈ? ਠੀਕ ਜੀ। ਚਲੋ ਠੀਕ ਹੀ ਚਾਹੀਦਾ, ਇੰਨਾ ਟਾਈਮ ਲਾਤਾ ਤੁਸੀਂ। ਉਹ ਮੰਮੀ ਜੀ, ਇਹਨਾਂ ਤਿਆਰ ਹੁੰਦੇ ਸੀ ਬੱਚੇ, ਇੰਨਾ ਟਾਈਮ ਜ਼ਿਆਦਾ ਲਾਤਾ, ਤਿਆਰ ਹੁੰਦੇ ਆ। ਜ਼ਿਆਦਾ ਕੋ ਟਾਈਮ ਲਾ ਦਿੰਦੇ ਜੀ? ਬਸ ਮੰਮੀ ਜੀ ਲੱਗ ਹੀ ਗਿਆ ਫਿਰ ਟਾਈਮ। ਹਾਂ ਹਾਏ, ਆ ਕੀ ਹੋਇਆ ਵਾ? ਇਹ ਮੰਮੀ ਜੀ ਮਾੜੀ ਜੀ ਸੱਟ ਲੱਗ ਗਈ, ਹੋਰ ਕੀ ਹੋਣਾ। ਇਹ ਕਿੱਦਾਂ? ਇਹ ਮੈਂ ਮੁੰਡਿਆਂ ਨਾਲ ਗਿਆ ਸੀ ਨਾਨੀ ਜੀ, ਅਸੀਂ ਗਏ ਸੀ ਪਾਰਟੀ 'ਤੇ, ਅਤੇ ਘਰੋਂ ਲੇਟ ਹੋ ਗਿਆ ਮੈਂ ਥੋੜ੍ਹਾ ਜਿਹਾ, ਅਤੇ ਆਉਂਦਿਆਂ ਆਉਂਦਿਆਂ ਮੇਰੇ ਸੱਟ ਲੱਗ ਗਈ, ਟਾਇਰ ਫਿਸਲ ਗਿਆ ਸੀ ਰੋੜੇ ਤੋਂ। ਅਤੇ ਤੁਸੀਂ ਲੇਟ ਹੀ ਰਿਹਾ ਕਰੋ, ਹੁਣ ਇੱਧਰ ਨੂੰ ਆਏ ਤਾਂ ਵੀ ਲੇਟ, ਜੇ ਉੱਧਰ ਨੂੰ ਗਏ ਤਾਂ ਵੀ ਲੇਟ, ਅਤੇ ਮੁੜ ਕੇ ਕਾਹਲੀ ਮੋਟਰਸਾਈਕਲ ਚਲਾਉਣਾ, ਅਤੇ ਫਿਰ ਸੱਟਾਂ ਹੀ ਲੱਗਣੀਆਂ, ਹੋਰ ਕੀ ਹੋਣਾ ਵਾ। ਧਿਆਨ ਨਾਲ ਚਲਾਇਆ ਕਰੋ ਤੇ ਨਾਲੇ ਟਾਈਮ ਨਾਲ ਜਾਇਆ ਕਰੋ ਘਰੋਂ। ਠੀਕ ਠੀਕ ਨਾਨੀ ਜੀ, ਕੋਈ ਨਹੀਂ, ਹੁਣ ਤੇ ਆਰਾਮ ਆ ਗਿਆ, ਇੱਕ ਦੋ ਦਿਨ ਹੋ ਗਏ ਆ, ਠੀਕ ਆ ਹੁਣ, ਮੇਰੇ ਦਰਦ ਨਹੀਂ ਹੁੰਦੀ ਹੁਣ। ਚੱਲ ਮੈਂ ਲਿਆ ਪਾਣੀ ਤਣੀ, ਲਿਆ ਮਤਲਬ ਵਾਸਤੇ। ਮੰਮੀ ਜੀ ਅੱਜ ਤੁਸੀਂ ਬਹਿ ਜਾਓ, ਅਮਨ ਲੈ ਆਉਂਦੀ ਆ। ਰਹਿਣ ਦੇਗਾ, ਮੈਂ ਆਪੇ ਲੈ ਆਉਂਦੀ ਹਾਂ। ਮੰਮੀ ਜੀ ਮੈਨੂੰ ਲੱਗਦਾ ਮਾਮਾ ਜੀ ਤੇ ਮਾਮੀ ਜੀ ਘਰ ਹੀ ਹੈਨੀ ਆ ਨਾ। ਆਹੋ ਪੁੱਤ, ਉਹ ਨਾ ਕਿਤੇ ਗਏ ਲੱਗਦੇ। ਗਏ ਹੋਣੇ ਆ ਫਿਰ, ਤਾਂ ਹੀ ਨਹੀਂ ਲੱਭਣ ਡੇ। ਚਲੋ ਕੋਈ ਨਹੀਂ, ਪੁੱਛ ਲੈਣੇ ਨਾਨੀ ਜੀ ਨੂੰ। चलो ठीक है मम्मी, मैनू माड़ा जिहा फोन आ गया, तुसीं करो गल्लां बातां। ਹੋਰ ਬਲਜੀਤ, ਤੂੰ ਪ੍ਰਾਹੁਣੇ ਨਾਲ ਲੈ ਆਉਣਾ ਹੈਗਾ? ਮੰਮੀ ਜੀ ਤੁਹਾਨੂੰ ਪਤਾ ਹੀ ਆ, ਘਰ ਦੇ ਕੰਮਾਂ ਕਰਕੇ ਬਿਲਕੁਲ ਹੀ ਨਿਕਲੇ ਜਾਂਦਾ ਉਹਨਾਂ ਕੋਲੋਂ, ਤੇ ਫਿਰ ਤੁਹਾਨੂੰ ਪਤਾ ਗੱਡੀ ਤੇ ਫਿਰ ਜਾਂਦੇ ਆ, ਤੇ ਉੱਥੋਂ ਫਿਰ ਮਹਾਂ ਛੁੱਟੀ ਮਿਲਦੀ ਆ, ਘਰ ਆਉਂਦੇ ਆ ਤੇ ਉਹ ਫੋਨ ਲਾ ਦਿੰਦੇ ਮਗਰੇ।
चल फिर बबलू हो गया मोटरसाइकिल चलाउण हाँ जी लगा, फिर ताई ने मैनू कहा ना कहिंदे तू बबलू ना लैके ते चल जा। ते मां पुत हुण आ जांदे जे, हाँ जी हाँ जी हुण कहिंदे कादी परौणे दी परवाह आ। हाँ जी हाँ जी नाले तुहानू चल पता काम सियाणा हो जरूरी गया आ। हाँ चलाउण लग पई जे। ते मम्मी जी विक्की ते प्रीत किथे गए जे? ओ चान की फोन आ गया प्रीत नू, देख हाँ जी के आ गया तू तो हाँ जी दोए जी उधर चल गए। इत्थे की पीन लग पई आ, ओ सामने गलासियां पई नजर आउण दईआं वी, जेही मावां तीआं गल्लां कर लग पई, चुक के रखिआ अंदर। कोई नहीं मम्मी जी इसका आ गई गल्लां सुनन लग गई, बह चली है साफ गल्लां करके रख के आई। दा बड़ा कन रस है इहनूं, हाँ जी मम्मी जी इदां करदी है, वेखदी इहने उदां ही रख आउणे, मांज के तां नहीं आउणे, साफ करके तां नहीं आउणे इहने। कोई नहीं मैं घर जाके इहनूं दसूं पता। तैनूं मैं 20 वारी आख्या वा वी इहनूं नाल लै के ना आया कर, तूं फिर इहनूं चुक्की लियाई आ। इत्थे लागे बन्ने लोकी वी वी गल्लां करन डे, नाले घर इहनूं छड्ड के आउंदी हूं ते उहने आपणे घर काम करना सीगा, ते जांदिआं नूं कोई काम धंधा करदी, सब्जी भाजी रोटी पाणी बणाउंदी, ते इहनूं नाल चुक्की लियाई महक जे। हाय हाय मम्मी जी मैं कित्थों नाल लिया के खुश है, ओ ते डैडी अपने ने सामने मच्छर गई, फिर मैं मम्मी जी तुहाडे नाल ना जाना ही जाना, ते फिर मैनू लियाउणा पिया, मैं भी मम्मी जी नूं लिया के नाल नहीं खुश हैगी। फिर की ते प्यो कहिंदा वी सी ते तैनूं धक्के नाल छड्ड आउणा सी, इत्थे 20 लोकां ने गल्लां करनियां, फिर मैनूं सारिआं दी गल्लां सुणनियां पैणियां ने। मैनूं ते मासा चंगी नहीं लगदी, मैनूं ते वेख के खिझ चढ़ जांदी इहदे वल। चल छड्डो खेड़ा मम्मी जी, ਇਹ ਤੇ ਕਰਦੀ ਇਦਾਂ ਰਹਿੰਦੀ ਆ। ਹੋਰ ਤੁਸੀਂ ਸੁਣਾਓ ਕਿੱਦਾਂ, ਹੁਣ ਸਾਰੇ ਘਰ 'ਚ ਠੀਕ ਠਾਕ ਆ? ਹਾਂ ਵਧੀਆ ਠੀਕ ਠਾਕ ਆ ਸਭ, ਬੱਚੇ ਵੀ ਠੀਕ ਜੇ? ਬੱਚੇ ਵੀ ਠੀਕ ਠਾਕ ਆ, ਨਾਲ ਹੀ ਗਏ ਆ। ਅੱਛਾ ਨਾਲ ਹੀ ਗਏ ਆ। ਹਾਂ ਕਾਲਜ ਨਾ ਗਾਂ ਪਾਈ, ਘਰ ਦਾ ਕੰਮ ਸਾਰਾ ਕਰਾਇਆ ਕਰ, ਇਹਦੇ ਕੋਲ ਤੇਰੀ ਜਾਨ ਸੌਖੀ ਰਹੇਗੀ, ਠੀਕ ਹੈ ਨਾ? ਹਾਂਜੀ ਹਾਂਜੀ ਮੰਮੀ ਜੀ, ਮੰਮੀ ਜੀ ਮੈਨੂੰ ਹੁਣ ਕਾਲਜ ਨਹੀਂ ਭੇਜਦੀ ਵੀ, ਸਾਰਾ ਕੰਮ ਆ ਗਿਆ ਮੰਮੀ ਜੀ ਨੂੰ, ਸਾਰਾ ਕੰਮ ਮੈਂ ਘਰ ਦਾ ਕਰਾਉਂਦੀ ਹਾਂ, ਹੁਣ ਮੈਂ ਆਪ ਐਨ ਆਰਾਮ ਨਾਲ ਵਿਹਲੀ ਰਹਿੰਦੀ ਹਾਂ। ਚੱਲ ਵਧੀਆ, ਇਦਾਂ ਹੀ ਕਰ, ਹਾਂਜੀ ਸਾਰਾ ਇਹਦੇ ਕੋਲ ਕੰਮ ਕਰਾਇਆ ਕਰ, ਨਾਲੇ ਤੇਰਾ ਘਰ ਦਾ ਕੰਮ ਕਰੇਗੀ, ਨਾਲੇ ਸਹੁਰੇ ਜਾ ਕੇ ਇਹਦੀ ਤਾਰੀਫ ਹੋਏਗੀ ਵੀ ਕੋਈ ਕੁੜੀ ਚੰਗੀ ਚੰਡ ਕੇ ਭੇਜੀ ਆ, ਤੇਰੀ ਤਾਰੀਫ ਹੋਣੀ ਆ ਧੀਏ, ਤੇ ਨਾਲੇ ਤੈਨੂੰ ਨੌਕਰਾਣੀ ਰੱਖਣੀ ਨਾ ਪਏਗੀ। ਹਾਂਜੀ ਹਾਂਜੀ ਮੰਮੀ ਜੀ, ਚੱਲ ਵਧੀਆ ਆ, ਹਾਂਜੀ ਸਮਝਦਾ ਹੋਊਗਾ, ਵਧੀਆ ਗੱਲ। ਮੰਮੀ ਜੀ ਇੱਦਾਂ ਕਰੀਏ ਚੱਲੀਏ ਹੁਣ ਆਪਾਂ? ਬਹਿ ਜਾ ਪੁੱਤ 10 ਮਿੰਟ, ਹਲੇ ਹੁਣ ਤੇ ਆਏ ਤੇ ਤੂੰ ਆਉਂਦੇ ਨੇ, ਚਲੋ ਚਲੋ ਲਾਈਏ। ਨਹੀਂ ਨਹੀਂ ਮੰਮੀ ਜੀ ਗੱਲ ਆਉਣ ਜਾਣ ਦੀ ਨਹੀਂ ਹੈਗੀ, ਮੈਨੂੰ ਨਾ ਜ਼ਰੂਰੀ ਮੇਰੇ ਯਾਰ ਦੋਸਤ ਦਾ ਫੋਨ ਆਇਆ ਵਾ, ਉਹਨਾਂ ਘਰ ਕੋਈ ਪ੍ਰੋਬਲਮ ਹੋ ਗਈ ਆ, ਤੇ ਉਹ ਮੈਨੂੰ ਕਹਿੰਦਾ ਹੁਣੇ ਹੀ ਆ। ਬਬਲੂ ਅਜੇ ਕਿਤੇ ਚਾਹ ਪਾਣੀ ਨਹੀਂ ਪੀਤਾ ਹੈਗਾ, ਤੇ ਚਲੂ ਚਲੂ ਪਹਿਲਾਂ ਹੀ ਲਾ ਲਈ ਆ, ਰਮਾਨ ਨਾ ਬਹਿ ਜਾ, ਆਉਂਦੇ ਬਾਅਦ ਚ ਜਦ ਜਾਣ ਵਾਲੋ ਪਹਿਲਾਂ ਕਹਿਣ ਡੈ ਪੈਂਦੇ ਜੇ, ਕਿਤੇ ਸਾਲ ਦੇ ਵਿੱਚ 1-2 ਗੇੜਾ ਤੁਹਾਡਾ ਲੱਗਦਾ ਆ, ਤੇ 2 ਘੜੀਆਂ ਬੈਠੇ ਵੀ ਨਹੀਂ ਤੁਸੀਂ। ਉਹ ਨਹੀਂ ਨਹੀਂ ਨਾਨੀ ਜੀ ਉਹ ਨਹੀਂ ਗੱਲ ਹੈਗੀ, ਰਹਿਣ ਨੂੰ ਤੇ ਆਪਾਂ ਭਾਵੇਂ ਅੱਜ ਰਹਿ ਲਈਏ ਰਾਤ, ਪਰ ਹੁਣ ਮੈਨੂੰ ਜ਼ਰੂਰੀ ਜਾਣਾ ਪੈਣਾ ਵਾ। ਕੋਈ ਗੱਲ ਨਹੀਂ ਮੈਂ ਇਹਨਾਂ ਨੂੰ ਫੇਰ ਕਿਸੇ ਦਿਨ ਲੈ ਕੇ ਆ ਜਾਊਂਗਾ, ਤੇ ਫਿਰ ਆਪਾਂ ਰਾਤ ਰਹਿ ਲਾਂਗੇ। ਕੋਈ ਨਹੀਂ ਮੰਮੀ ਜੀ ਮੈਂ ਤੁਹਾਨੂੰ ਫੇਰ ਲੈ ਕੇ ਆ ਜਾਊਂਗਾ ਕਿਸੇ ਦਿਨ ਨਾਲ, ਠੀਕ ਆ ਨਾਨੀ ਜੀ? ਤੁਸੀਂ ਗੁੱਸਾ ਨਾ ਕਰਿਓ, ਹੁਣ ਮੈਨੂੰ ਜਾਣਾ ਪੈਣਾ ਜ਼ਰੂਰੀ। ਹੈ ਤੇ ਗੁੱਸੇ ਵਾਲੀ ਗੱਲ ਹੈ, ਪਰ ਹੁਣ ਕੀ ਕਰੀਏ, ਤੈਨੂੰ ਹੁਣ ਤੂੰ ਇਦਾਂ ਦੀ ਪ੍ਰੋਬਲਮ ਹੀ ਇਦਾਂ ਦੀ ਦੱਸੀ ਨਹੀਂ ਆ। ਨਹੀਂ ਨਾਨੀ ਜੀ ਤੁਸੀਂ ਕੋਈ ਲੋ ਗੁੱਸਾ ਨਾ ਕਰਿਓ, ਕੋਈ ਗੱਲ ਨਹੀਂ ਮੈਂ ਇਹਨਾਂ ਨੂੰ ਫੇਰ ਲੈ ਕੇ ਆ ਜਾਊਂਗਾ ਕਿਸੇ ਦਿਨ। ਤੇ ਛੱਡ ਹੀ ਜਾ ਇਹਨਾਂ ਨੂੰ ਹੁਣੇ, ਤੁਹਾਨੂੰ ਪਤਾ ਫਿਰ ਡੈਡੀ ਜੀ ਹੁਣ ਅਜੇ ਇੱਥੇ ਘਰੇ ਹੀ ਆ, ਜੇ ਉਹ ਗੱਡੀ ਤੇ ਹੁੰਦੇ ਫੇਰ ਭਾਵੇਂ ਤੁਸੀਂ ਰੱਖ ਲੈਂਦੇ, ਤੇ ਮੈਂ ਤੇ ਬਾਹਰੋਂ ਕੁਝ ਖਾ ਕੋ ਲੈਣਾ ਸੀ, ਹੁਣ ਇਹਨਾਂ ਨੂੰ ਜਾਣਾ ਪੈਣਾ ਨਾਲ, ਰੋਟੀ ਰਾਟੀ ਬਣਾਉਣੀ ਹੁੰਦੀ ਇਹਨਾਂ ਨੇ। ਚਲੋ ਠੀਕ ਆ ਮੰਮੀ ਜੀ, ਜਾਣਾ ਹੀ ਪੈਣਾ ਵਾ, ਇਹ ਬਹੁਤ ਜਿੱਦੀ ਹੁੰਦਾ। ਚਲੋ ਫਿਰ ਚਲੋ ਚੰਗਾ, ਨਹੀਂ ਆ ਜਾ ਮਣਾ, ਕਿੱਥੇ ਰਹਿ ਗਈ ਹੁਣ? ਨਾ ਇਹ ਮੁੰਡੇ ਨੇ ਚਾਹ ਪਾਣੀ ਪੀਤਾ, ਪਾਣੀ ਦਾ ਘੁੱਟ ਪੀ ਕੇ ਤੁਰ ਪੈਣ ਲੱਗੇ ਜੇ। ਕੋਈ ਨਹੀਂ ਮੰਮੀ ਜੀ, ਅਸੀਂ ਚਾਹ ਪਾਣੀ ਨਹੀਂ ਪੀਣਾ ਹੈ, ਅਸੀਂ ਤਾਂ ਸਿਰਫ ਤੁਹਾਨੂੰ ਮਿਲਣਾ ਹੈ ਇਹ। ਚਲ ਮਿਲਣ ਤੇ ਆਏ ਹੁੰਦੇ, ਚਾਹ ਪਾਣੀ ਤੇ ਬੰਦਾ ਪੀਂਦਾ ਹੀ ਆ ਨਾ ਘੁੱਟ। ਕੋਈ ਗੱਲ ਨਹੀਂ ਕਾੜੀ ਮੰਮੀ ਜੀ, ਪਾਤੀ ਤੁਹਾਨੂੰ ਮਿਲ ਲਿਆ, ਸਾਰਾ ਕੁਝ ਵਿੱਚ ਆ ਗਿਆ। ਮੰਮੀ ਜੀ ਕਿਸੇ ਦਿਨ ਭਾਬੀ ਨੂੰ ਤੇ ਵੀਰ ਨੂੰ ਜ਼ਰੂਰ ਭੇਜਿਓ। ਕੋਈ ਨਹੀਂ ਭੇਜਾਂਗੇ ਕਿਸੇ ਦਿਨ। ਹਾਂਜੀ ਚਲੋ ਠੀਕ ਆ, ਚੰਗੀ ਸਤਿ ਸ਼੍ਰੀ ਅਕਾਲ। ਗੱਲ ਸੁਣ ਮੇਰੀ, ਮੁੰਡੇ ਨਾਲ ਲੈ ਆਇਆ ਕਰ, ਇਹਨੂੰ ਨਾਲ ਚੁੱਕ ਲੈ ਆਇਆ ਕਰ, ਨਾ ਕਿਤੇ ਕੋਈ ਗੱਲ ਨਾ ਕੋਈ ਬਾਤ ਮਾਵਾਂ ਧੀਆਂ ਕੋ ਕੀਤੀ ਗਈ ਹੈ, ਠੀਕ ਹੈ ਨਾ? ਨਹੀਂ ਆ ਜਾ ਹੁਣ, ਇੱਥੇ ਖਲੋ ਗਈ ਆ। ਚਲੋ ਠੀਕ ਆ ਮੰਮੀ, ਮੈਂ ਇੱਦਾਂ ਕਰਦਾ ਮੈਂ ਜਾ ਕੇ ਆਇਆ, ਤੁਸੀਂ ਜਾਓ। ਚੱਲ ਠੀਕ ਆ, ਧਿਆਨ ਨਾਲ ਜਾਈ,
ਮਹਾਰਾਣੀ ਬਣ ਕੇ ਬਹਿ ਗਈ ਆ। ਚੱਲ ਉੱਠ ਉੱਠ ਕੇ ਜਾ ਕੇ ਮੈਨੂੰ ਘੁੱਟ ਚਾਹ ਬਣਾ ਕੇ ਲਿਆ, ਤੇਰੇ ਕਰਕੇ ਅੱਜ ਮੈਨੂੰ ਚਾਹ ਵੀ ਨਸੀਬ ਹੋਈ। ਚੱਲ ਉੱਠ, ਥੱਕੀ ਪਈ ਮੈਂ ਤੇ ਆਣ ਕੇ ਬਹਿ ਗਈ ਆ। ਹੁਣ ਇਹਦੇ ਚ ਮੇਰੇ ਕੀ ਗਲਤੀ ਆ, ਮੇਰੇ ਕਰਕੇ ਚਾਹ ਨਸੀਬ ਨੀ ਹੋਈ? ਕੋਈ ਵੀ ਗਲਤ ਕੰਮ ਹੋਏ ਨਾ ਮੈਨੂੰ ਕਹਿਣ ਲੱਗ ਪੈਂਦੇ ਆ, ਕੋਈ ਨੀ ਹਾਲ ਇਹਨਾਂ ਦਾ। ਕਿੰਨਾ ਚਾਹ ਮੈਨੂੰ ਪੇਕਿਆਂ ਘਰ ਜਾਣ ਦਾ, ਇੱਕ ਆ ਮੁੰਡੇ ਨੇ ਕਾਲੀ ਪਾਈ, ਇੱਕ ਆ ਮਹਾਰਾਣੀ ਆਣ ਕੇ ਲਾਗੇ ਬਹਿ ਗਈ, ਨਾ ਕੋਈ ਮਾਂ ਤੇ ਗੱਲ ਕਰਨ ਜੋਗੀ ਤੇ ਨਾ ਹੋਰ, ਆਣ ਕੇ ਦੇ ਲਾਗੇ ਬਹਿ ਗਈ ਧੋਤੇ। ਅਮਨ ਪੁੱਤ ਆ ਗਏ ਤੁਸੀਂ? ਹਾਂਜੀ ਡੈਡੀ ਜੀ ਅਸੀਂ ਆ ਗਏ। ਤੁਸੀਂ ਦੱਸੋ, ਮੈਂ ਚਾਹ ਲੱਗੀ ਬਣਾਉਣ ਪੀਣੀ ਤੁਸੀਂ? ਚਾਹ ਬਣਾ ਲਿਆ, ਥੋੜੀ ਮਿੱਠਾ ਘੱਟ ਰੱਖੀ। ਚਲੋ ਠੀਕ ਆ, ਥੋੜੀ ਲੈ ਲੈਣੀ ਪਾਣੀ। ਹਾਂਜੀ ਕਿੱਦਾਂ ਆ ਗਏ ਤੁਸੀਂ? ਆ ਗਏ, ਐਡੀ ਛੇਤੀ ਆ ਗਈ ਉਹ ਕੀ ਗੱਲ ਭਰਾ, ਭਰੇ ਨੇ ਸੇਵਾ ਪਾਣੀ ਨਹੀਂ ਕੀਤਾ? ਲੈ ਇਹ ਕਿੱਦਾਂ ਤੁਸੀਂ ਗੱਲ ਕੀਤੀ ਆ, ਉਹਨਾਂ ਨੂੰ ਤੇ ਚਾਹ ਚੜ ਗਿਆ ਸਾਨੂੰ ਵੇਖ ਕੇ, ਉਹਨਾਂ ਨੇ ਸੇਵਾ ਪਤਾ ਕਿੰਨੀ ਕੀਤੀ ਆ। ਸਿਰਫ ਇਹ ਕਿ ਬਬਲੂ ਜਿਹੜਾ ਵਾ ਇਹਨੇ ਕਾਲੀ ਪਾਲੀ, ਮੰਮੀ ਮੈਨੂੰ ਮੁੰਡੇ ਦਾ ਫੋਨ ਆਉਂਦੇ ਆ ਯਾਰ ਦੋਸਤ ਦਾ ਫੋਨ ਆਉਂਦੇ ਚੱਲੀਏ, ਤੇ ਜਿੱਦਾਂ ਤੁਸੀਂ ਕਾਲੀ ਪਾਉਂਦੇ ਉਦਾਂ ਉਹਨੇ ਪਾਤੀ, ਨਾ ਹੀ ਮਾਵਾਂ ਧੀਆਂ ਨੇ ਕੋਈ ਗੱਲ ਕੀਤੀ ਬਹਿ ਕੇ ਨਾ ਹੋਰ, ਤੇ ਫਿਰ ਕੀ ਕਰਦੀ ਆਉਣਾ ਹੀ ਪਿਆ। ਲੈ ਬਲਜੀਤ ਤੂੰ ਤਾਂ ਗੁੱਸਾ ਹੀ ਕਰ ਬੈਠੀ, ਮੈਂ ਤਾਂ ਮਜ਼ਾਕ ਕਰਨ ਡਿਆ ਸੀ, ਮੈਨੂੰ ਸਾਰਾ ਪਤਾ ਉਹਨਾਂ ਦਾ। ਤੇ ਜੇ ਤੁਹਾਨੂੰ ਸਾਰਾ ਪਤਾ ਹੈ ਤੇ ਫਿਰ ਤੁਸੀਂ ਮੈਨੂੰ ਕਿਉਂ ਖਿਜਾਉਂਦੇ ਜੋ? ਆ ਲਓ ਡੈਡੀ ਜੀ ਚਾਹ। ਲਿਆ ਮੇਰਾ ਪੁੱਤ ਚਾਹ। ਡੈਡੀ ਜੀ ਮੈਂ ਨਾ ਮੇਲੇ ਤੇ ਸੂਟ ਨੀ ਹੈਗੇ, ਮੇਰੇ ਕੋਲ ਸਾਰੇ ਪੁਰਾਣੇ ਹੋ ਗਏ ਆ, ਤੇ ਮੈਂ ਭਾਈ ਮਨ ਸਾਹਿਬ ਜੀ ਦਾ ਮੇਲਾ ਵੀ ਆਉਣ ਡਿਆ ਵਾ, ਤੇ ਮੈਨੂੰ ਤੁਸੀਂ ਦੋ ਸੂਟ ਲੈ ਦੋ। ਕੋਈ ਨੀ ਪੁੱਤ, ਸੂਟ ਲੈ ਦੂੰਗਾ ਆਪਣੇ ਪੁੱਤ ਨੂੰ, ਹੋਰ ਕੁਝ ਚਾਹੀਦਾ ਤਾਂ ਹੋਰ ਵੀ ਦੱਸ ਦੇ। ਨਹੀਂ ਡੈਡੀ ਜੀ ਹੋਰ ਤੇ ਸਾਰਾ ਕੁਝ ਹੈਗਾ, ਸੂਟ ਹੀ ਜਿਹੜੇ ਮੇਰੇ ਕੋਲ ਨਹੀਂ ਹੈਗੇ। ਕੋਈ ਨੀ ਲਿਆ। ਬਲਜੀਤ ਗੱਲ ਸੁਣ ਮੇਰੀ, ਮੇਰੀ ਧੀ ਰਾਣੀ ਨੂੰ ਸ਼ਹਿਰ ਨਾਲ ਲੈ ਜੀ, ਇਹਨੂੰ ਦੋ ਸੂਟ ਉੱਥੋਂ ਲਿਆ ਦੀ। ਕੋਈ ਨਾ ਜੀ ਲਿਆ ਦਊਂਗੀ। ਕਿੱਦਾਂ ਪਿਓ ਦੇ ਕੰਨ 'ਚ ਵਾਲਾ ਪਾਉਣ ਦੇ ਹੀ ਆ, ਇਹਨਾਂ ਨੂੰ ਜਾ ਲੈਂਦੇ, ਇਹਨੂੰ ਮੈਂ ਤਾਂ ਨਹੀਂ ਲਿਆ ਕੇ ਵਧੀਆ ਵਧੀਆ ਸੂਟ, ਅੱਗੇ ਇਹਦੇ ਕੋਲ ਘੱਟ ਵਾ ਸੂਟ, ਸੂਟ ਲਿਆ ਦਿਓ ਇਹਨੂੰ ਇਹ ਦੋ।